Hello everyone, welcome to my channel G Rampal. Today I am going to tell you some tips and tricks to improve your listening skills. मैं ਤੁਹਾਨੂੰ ਅੱਜ ਦੱਸਾਂਗਾ ਕਿ ਕਿਵੇਂ my son got 8.5 in IELTS ਜੋ ਕਿ ਅਜੇ 11ਵੀਂ ਜਮਾਤ PSEB ਵਿੱਚ ਪੜ੍ਹ ਰਿਹਾ ਹੈ। ਸੋ ਲੈਟਸ ਸਟਾਰਟ। ਕਿਸ ਤਰ੍ਹਾਂ ਤੁਸੀਂ ਵੀ 8.5 ਬੈਂਡ ਜਾਂ 9 ਬੈਂਡ ਜੋ ਲਿਸਨਿੰਗ ਵਿੱਚੋਂ ਲੈ ਸਕਦੇ ਹੋ ਬਿਨਾਂ ਕਿਸੇ ਸੈਂਟਰ 'ਤੇ ਜਾਇਆ। ਜੋ ਆਇਲਸ ਸੈਂਟਰ ਖੁੱਲ੍ਹੇ ਹੋਏ ਹਨ ਉਹਨਾਂ ਵਿੱਚ ਜਾਣ ਤੋਂ ਬਗੈਰ ਤੁਸੀਂ ਕਿਸ ਤਰ੍ਹਾਂ ਘਰ ਬੈਠੇ ਹੀ 9 ਬੈਂਡ ਦੀ ਪ੍ਰੈਪਰੇਸ਼ਨ ਕਰ ਸਕਦੇ ਹੋ। ਸੋ ਇਸ ਵੀਡੀਓ ਨੂੰ ਲਾਸਟ ਤੱਕ ਵੇਖਣਾ ਅਤੇ ਜੇਕਰ ਤੁਹਾਨੂੰ ਇਹ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਚਲੋ ਸ਼ੁਰੂ ਕਰਦੇ ਹਾਂ। ਸੋ ਜਿਨ੍ਹਾਂ ਸਟੂਡੈਂਟਸ ਦੀ ਲਿਸਨਿੰਗ ਠੀਕ ਨਹੀਂ ਹੈ ਜਾਂ ਘੱਟ ਬੈਂਡ ਸਕੋਰ ਆਉਂਦੇ ਹਨ ਉਹਨਾਂ ਨੂੰ ਇਹ ਟਿਪਸ ਜਿਹੜੇ ਹਨ ਉਹ ਫੋਲੋ ਕਰਨੇ ਚਾਹੀਦੇ ਹਨ। ਸੋ ਪਹਿਲਾਂ ਅਸੀਂ ਵੇਖਦੇ ਹਾਂ ਲਿਸਨ ਟੂ ਦਾ ਆਡੀਓ ਸਟੋਰੀਜ਼ ਔਨ storynori.com। ਸੋ ਇਟਸ ਅ ਵੈਬਸਾਈਟ ਜਿੱਥੇ ਤੁਹਾਨੂੰ ਆਡੀਓ ਸਟੋਰੀਜ਼ ਮਿਲਣਗੀਆਂ। ਤੁਸੀਂ ਉਹ ਨਾਲ ਵੇਖਦੇ ਰਿਹਾ ਕਰੋ ਅਤੇ ਨਾਲ ਤੁਸੀਂ ਉਹਨਾਂ ਨੂੰ ਧਿਆਨ ਨਾਲ ਸੁਣਿਆ ਕਰੋ। ਸੋ ਵੇਖਦੇ ਹਾਂ ਕਿ ਕਿਸ ਤਰ੍ਹਾਂ ਇਹ ਸਟੋਰੀਨੋਰੀ ਜੋ ਵੈਬਸਾਈਟ ਹੈ ਉਹ ਦਿਖਦੀ ਹੈ। ਸੋ ਦਿਸ ਇਜ਼ ਦਾ ਵੈਬਸਾਈਟ storynori.com। ਸੋ ਜਦੋਂ ਤੁਸੀਂ ਇਹ ਵੈਬਸਾਈਟ ਖੋਲ੍ਹਦੇ ਹੋ ਤਾਂ ਇਸ ਵਿੱਚ ਆਡੀਓ ਸਟੋਰੀਜ਼ ਹਨ। ਜਿਵੇਂ ਆ ਫਸਟ 'ਤੇ ਹੀ ਆ ਰਹੀ ਹੈ ਆ ਪੋਰਟਰੇਟ ਆਫ ਅ ਕੈਟ। ਸੋ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤੁਸੀਂ ਡਾਊਨਲੋਡ ਵੀ ਕਰ ਸਕਦੇ ਹੋ ਇਹਦੀ ਆਡੀਓ ਸਟੋਰੀ ਅਤੇ ਪਲੇ ਵੀ ਕਰ ਸਕਦੇ ਹੋ। ਲੈਟਸ ਪਲੇ ਦਿਸ। Hello, this is Jana, and I'm here with another story about Jimmy Mouse, Judith Mouse, and Grandpa Mouse. I'm not sure what we should call this occasional series. Maybe my stories? The first story, called The Cat That Went Ting-ling, was loosely based on an Aesop fable, and we have taken it from there. You may recall that our family of mice have colonized a cafe by the seaside. So far, the cafe is feline-free because, happily, the owner is allergic to cat fur. One day, a lady came into the cafe with her arms stretched around a huge frame. She shuffled sideways carrying it. ਸੋ ਤੁਸੀਂ ਵੇਖਿਆ ਕਿ ਇਸ ਵਿੱਚ ਸਟੋਰੀ ਜੋ ਹੈ ਉਹ ਅਸੀਂ ਸੁਣ ਸਕਦੇ ਹਾਂ ਅਤੇ ਸਾਈਡ ਬਾਈ ਸਾਈਡ ਅਸੀਂ ਵੇਖ ਵੀ ਸਕਦੇ ਹਾਂ ਕਿ ਕਿਸ ਤਰ੍ਹਾਂ ਕਿਸ ਵਰਡ ਦੀ ਪ੍ਰੋਨੰਸੀਏਸ਼ਨ ਹੋ ਰਹੀ ਹੈ। ਸੋ ਤੁਸੀਂ ਇਸ ਨੂੰ ਧਿਆਨ ਨਾਲ ਸੁਣਨਾ ਹੈ ਅਤੇ ਇਸ ਤੋਂ ਵੱਧ ਬੈਨੀਫਿਟ ਜੋ ਹੈ ਉਹ ਤੁਸੀਂ ਲੈ ਸਕਦੇ ਹੋ। ਸੋ ਇਸ ਤਰ੍ਹਾਂ ਦੀਆਂ ਆਡੀਓ ਸਟੋਰੀਜ਼ ਵੱਧ ਤੋਂ ਵੱਧ ਸੁਣੋ ਤਾਂ ਤੁਹਾਡੀ ਲਿਸਨਿੰਗ ਜੋ ਹੈ ਇੰਪਰੂਵ ਹੋਏਗੀ। ਸੋ ਨੈਕਸਟ ਵੇਖਦੇ ਹਾਂ watch BBC News Australia on youtube.com। ਸੋ ਮੋਸਟਲੀ IDP ਆਸਟ੍ਰੇਲੀਆ ਜੋ ਕੰਡਕਟ ਕਰਦੀ ਹੈ ਆਇਲਸ ਦਾ ਟੈਸਟ। ਸੋ ਇਸ ਤਰ੍ਹਾਂ ਤੁਸੀਂ BBC ਨਿਊਜ਼ ਵੇਖੋਗੇ ਤਾਂ ਉਹਨਾਂ ਦੀ ਪ੍ਰੋਨੰਸੀਏਸ਼ਨ ਜੋ ਹੈ ਉਹ ਉਹਨਾਂ ਦਾ ਐਕਸੈਂਟ ਜੋ ਹੈ ਉਹ ਆਸਟ੍ਰੇਲੀਅਨ ਹੋਏਗਾ। ਸੋ ਮੇਨਲੀ ਆਸਟ੍ਰੇਲੀਅਨ ਹੁੰਦਾ ਇਸ ਲਈ ਤੁਸੀਂ BBC ਨਿਊਜ਼ ਆਸਟ੍ਰੇਲੀਆ YouTube ਦੇ ਵੇਖ ਸਕਦੇ ਹੋ। ਸੋ ਵੇਖਦੇ ਹਾਂ ਸੋ ਅਸੀਂ ਸਰਚ ਕਰਾਂਗੇ ABC ਨਿਊਜ਼ ਆਸਟ੍ਰੇਲੀਆ। ਸੋ ਇਟਸ ਅ ਲਾਈਵ YouTube ਚੈਨਲ। ਸੋ ਤੁਸੀਂ ਇਹਦੇ ਵਿੱਚ ਲਾਈਵ ਜੋ ਨਿਊਜ਼ ਹੈ ਉਹ ਦੇਖ ਸਕਦੇ ਹੋ। ਫਸਟ ਵਨ ਹੈ ਸੋ ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਡਾਕੂਮੈਂਟਰੀਜ਼ ਆ ਰਹੀਆਂ ਹੁੰਦੀਆਂ ਹਨ। India-China border, we see issues in Ladakh, skirmishes which have happened over the last couple of years. But where I am in Sri Lanka, it's a crucial vantage point right in the centre of the Indian Ocean, and there's been a lot of struggles for this area. You know, we know that this country is struggling to pay back foreign debts, some of which are to China, which has had a big hold over this country. But then just ਸੋ ਅਸੀਂ ਵੇਖਿਆ ਕਿ ਇੱਥੋਂ ਅਸੀਂ ਜਿਹੜੀਆਂ ਨਿਊਜ਼ ਲਾਈਵ ਹੈ ਉਹ ਵੇਖ ਸਕਦੇ ਹਾਂ ਅਤੇ ਨਾਲ ਦੀ ਨਾਲ ਇਹਦੇ ਜੋ ਟਾਈਟਲਸ ਆ ਰਹੇ ਸਬ ਟਾਈਟਲਸ ਇਹ ਵੀ ਪੜ੍ਹ ਸਕਦੇ ਹਾਂ। ਸੋ ਨੈਕਸਟ ਵੇਖਦੇ ਹਾਂ ਲਿਸਨਿੰਗ ਟੂ BBC ਨਿਊਜ਼ ਆਰਚੀਵ। ਸੋ BBC ਵਰਲਡ ਨਿਊਜ਼ ਆਰਚੀਵ ਕਿਸ ਤਰ੍ਹਾਂ ਅਸੀਂ ਉਸ ਤੋਂ ਬੈਨੀਫਿਟ ਲੈ ਸਕਦੇ ਹਾਂ ਚਲੋ ਵੇਖਦੇ ਹਾਂ। ਸੋ ਅਸੀਂ ਆਪਣੇ ਬਰਾਊਜ਼ਰ ਦੇ ਵਿੱਚ ਫਾਈਂਡ ਕਰਾਂਗੇ BBC ਨਿਊਜ਼
सॉरी BBC लर्निंग इंग्लिश लिख लो। ਸੋ ਲਰਨਿੰਗ ਇੰਗਲਿਸ਼ ਆਰਚੀਵ 2009 ਫਾਈਂਡ ਕਰ ਲੈਣਾ। ਸੋ ਇੱਥੇ ਤੁਹਾਨੂੰ ਜੋ ਇਸ ਤਰ੍ਹਾਂ ਲਰਨਿੰਗ ਇੰਗਲਿਸ਼ ਵਰਡਸ ਇਨ ਦ ਨਿਊਜ਼ ਆਰਚੀਵ 2009, ਸੋ ਮੈਂ ਇਹ ਪ੍ਰੈਫਰ ਕਰਦਾ ਹਾਂ। ਸੋ ਇਹਨੂੰ ਖੋਲ੍ਹਦੇ ਹਾਂ। ਸੋ ਇਸ ਵਿੱਚ ਜੋ ਟੌਪਿਕਸ ਹਨ ਉਹ ਬਹੁਤ ਸਿਮਿਲਰ ਆਉਂਦੇ ਹਨ ਐਜ਼ ਇਨ ਆਇਲਸ ਲਿਸਨਿੰਗ। ਸੋ ਵੇਖਦੇ ਹਾਂ ਕਿ ਜਿਵੇਂ ਇਹ ਇਕੱਲਾ ਤੁਹਾਡਾ ਲਿਸਨਿੰਗ ਦੇ ਵਿੱਚ ਹੀ ਨਹੀਂ ਹੈਲਪਫੁਲ ਹੋਣਗੇ, ਤੁਹਾਡੀ ਰੀਡਿੰਗ ਦੇ ਵਿੱਚ ਵੀ ਇਹ ਜੋ ਹੈ ਹੈਲਪਫੁਲ ਹੋਣਗੇ, ਜਾਂ ਸਪੀਕਿੰਗ ਵੀ ਤੁਹਾਡੀ ਇਹਦੇ ਨਾਲ ਇੰਪਰੂਵ ਹੋਏਗੀ। ਬਿਕੋਜ਼ ਜੇ ਅਸੀਂ ਸੁਣਾਂਗੇ ਕਿ ਕਿਸ ਤਰ੍ਹਾਂ ਕਿਸੇ ਵਰਡ ਨੂੰ ਪ੍ਰੋਨਾਂਸੀਏਸ਼ਨ ਉਸਦੀ ਹੈਗੀ ਹੈ ਤਾਂ ਉਹ ਈਜ਼ੀਲੀ ਤੁਸੀਂ ਅੰਡਰਸਟੈਂਡ ਕਰ ਸਕਦੇ ਹੋ ਬਾਅਦ ਵਿੱਚ। ਸੋ ਵੇਖਦੇ ਹਾਂ। ਸੋ ਜਿਵੇਂ ਇੱਕ ਟੌਪਿਕ ਹੈ ਜਾਪਾਨ ਟੂ ਕੱਟ ਹਾਰਮਫੁਲ ਐਮਿਸ਼ਨਸ। ਸੋ ਹਾਰਮਫੁਲ ਐਮਿਸ਼ਨਸ ਜੋ ਹੈ ਧੂੰਆਂ ਨਿਕਲਦਾ ਫੈਕਟਰੀਆਂ ਦੇ ਵਿੱਚੋਂ, ਉਹਨੂੰ ਕਿਸ ਤਰ੍ਹਾਂ ਉਹਨਾਂ ਨੇ ਰੋਕ ਲਾਈ ਹੈਗੀ ਹੈ। ਸੋ ਦਿਸ ਇਜ਼ ਅ ਨਿਊਜ਼। ਸੋ ਲੈਟਸ ਸੀ ਕਿ ਕਿਸ ਤਰ੍ਹਾਂ ਤੁਸੀਂ ਇਸ ਤੋਂ ਬੈਨੀਫਿਟ ਲੈ ਸਕਦੇ ਹੋ। ਸੋ ਇਹਦੇ ਵਿੱਚ ਵੀ ਤੁਹਾਡੇ ਕੋਲ ਲਿਸਨਿੰਗ ਹੈ, ਯੂ ਕੈਨ ਡਾਊਨਲੋਡ ਇਟ ਫਰੋਮ ਹੇਅਰ। ਰਿਪੋਰਟ ਜੋ ਹੈ ਇਹਦੇ ਉੱਪਰ ਕਲਿੱਕ ਕਰਕੇ ਆਪਾਂ ਡਾਊਨਲੋਡ ਕਰ ਸਕਦੇ ਹਾਂ। ਸੋ ਬਾਅਦ ਵਿੱਚ ਸੁਣ ਸਕਦੇ ਹਾਂ ਅਤੇ ਨਾਲ ਹੀ ਆਪਾਂ ਇੱਥੋਂ ਵੇਖ ਸਕਦੇ ਹਾਂ, ਅਤੇ ਵੋਕੈਬਲਰੀ ਵੀ ਜੋ ਬੋਲਡ ਵਿੱਚ ਅੱਖਰਾਂ ਵਿੱਚ ਦਿੱਤੀ ਹੋਈ ਹੈ ਉਹ ਤੁਸੀਂ ਇੱਥੋਂ ਵੇਖ ਸਕਦੇ ਹੋ। ਸੋ ਬਾਅਦ ਵਿੱਚ ਇਸ ਦਾ ਮੀਨਿੰਗ ਐਮਿਸ਼ਨ ਕੀ ਹੁੰਦਾ ਹੈ। ਸੋ ਹਾਰਮਫੁਲ ਗੈਸਿਸ ਆਰ ਰਿਲੀਜ਼ਡ ਸੈਂਡ ਆਊਟ। ਸੋ these are some vocabulary words are given ਅਤੇ ਸੋ ਲਿਸਨਿੰਗ ਇਹਦੀ ਕਿਸ ਤਰ੍ਹਾਂ ਤੁਹਾਡੀ ਇੰਪਰੂਵ ਹੋਏਗੀ। ਸੋ ਡਾਊਨਲੋਡ ਦਾ ਰਿਪੋਰਟ। ਸੋ ਲੈਟਸ ਡਾਊਨਲੋਡ ਇਟ। Words in the news from bbclearningenglish.com. Yukio Hatayama said Japan would urge countries around the world to set aggressive goals on climate change. He said Japan would aim to cut its own emissions by 25% from 1990 levels by 2020. ਸੋ ਜਾਪਾਨ ਆਪਣੇ ਜੋ ਐਮਿਸ਼ਨਸ ਹਨ ਉਹ ਕੱਟ ਕਰੇਗਾ ਬਾਈ 20% ਫਰੋਮ 1990 ਲੈਵਲਸ ਬਾਈ 2020। ਸੋ ਦਿਸ ਇਜ਼ ਦਾ ਨਿਊਜ਼। ਇਹ 'ਚੋਂ ਤੁਸੀਂ ਜੋ ਹੈ ਉਹ ਬੈਨੀਫਿਟ ਲੈ ਸਕਦੇ ਹੋ ਕਿ ਵਰਡ ਮੀਨਿੰਗ ਤੁਸੀਂ ਇਹ 'ਚੋਂ ਨੋਟ ਕਰ ਸਕਦੇ ਹੋ। ਲਿਸਨਿੰਗ ਤੁਹਾਡੀ ਜੋ ਹੈ ਇੰਪਰੂਵ ਹੋਏਗੀ। ਸੋ ਅੱਗੇ ਵੇਖਦੇ ਹਾਂ ਕਿ ਕਿਸ ਤਰ੍ਹਾਂ ਜੋ ਹੈ ਸਟੂਡੈਂਟਸ ਉਹ ਇੰਪਰੂਵ ਕਰ ਸਕਦੇ ਆਪਣੀ ਲਿਸਨਿੰਗ। ਸੋ ਪ੍ਰੈਕਟਿਸ ਲਿਸਨਿੰਗ ਟੈਸਟ ਔਨ youtube.com। ਸੋ ਤੁਹਾਡੇ ਕੋਲ ਬਹੁਤ ਸਾਰੇ YouTube ਦੇ ਉੱਪਰ ਲਿਸਨਿੰਗ ਟੈਸਟ ਹੁੰਦੇ ਹਨ, ਉਹਨਾਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਇੰਸਟੈਡ ਆਫ ਗੋਇੰਗ ਟੂ ਸਮ ਸੈਂਟਰ। ਕਿਸੇ ਸੈਂਟਰ 'ਤੇ ਜਾ ਕੇ ਤੁਸੀਂ ਲਿਸਨਿੰਗ ਕਰੋ, ਉਹਦੇ ਨਾਲੋਂ ਤੁਸੀਂ ਘਰ ਬੈਠੇ ਹੀ ਹੈੱਡਫੋਨ ਯੂਜ਼ ਕਰਕੇ ਤੁਸੀਂ ਆਪਣੀ ਲਿਸਨਿੰਗ ਇੰਪਰੂਵ ਕਰ ਸਕਦੇ ਹੋ। ਸੋ ਐਕਚੁਅਲ ਲਿਸਨਿੰਗ ਕਿਸ ਤਰ੍ਹਾਂ ਆਉਂਦੀ ਹੈ ਐਗਜ਼ਾਮ ਦੇ ਵਿੱਚ, ਉਹ YouTube ਦੇ ਉੱਤੇ ਬਹੁਤ ਅਵੇਲੇਬਲ ਹਨ। ਸੋ ਆਓ ਵੇਖਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਇਹ ਪ੍ਰੈਕਟਿਸ ਕਰਨੇ ਹਨ। ਸੋ ਇੱਥੇ ਅਸੀਂ ਸਰਚ ਕਰਾਂਗੇ IELTS ਲਿਸਨਿੰਗ। ਸੋ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਕੰਪਿਊਟਰ ਹੋਵੇ, ਤੁਸੀਂ ਮੋਬਾਈਲ ਫੋਨ ਦੇ ਉੱਪਰ IELTS ਲਿਸਨਿੰਗ ਸਰਚ ਕਰਨਾ ਹੈ ਅਤੇ ਤੁਹਾਡੇ ਕੋਲ ਇਸ ਤਰ੍ਹਾਂ ਜਿਵੇਂ IELTS ਲਿਸਨਿੰਗ ਪ੍ਰੈਕਟਿਸ ਟੈਸਟ 2022 ਵਿਦ ਆਂਸਰਸ। ਸੋ ਇਹ ਆ ਰਿਹਾ ਹੈ ਕੱਲ੍ਹ ਦੀ ਤਰੀਕ ਦਾ, ਇਹ 10 ਦਾ ਆ ਰਿਹਾ। ਸੋ ਤੁਸੀਂ ਇਸ ਤਰ੍ਹਾਂ ਦਾ ਕੋਈ ਚੈਨਲ ਜੋ ਹੈ ਉਹ ਲੱਭ ਕੇ ਇਸ ਉੱਪਰ ਆਪਾਂ ਕਲਿੱਕ ਕਰਦੇ ਹਾਂ। ਸੋ ਲਿਸਨਿੰਗ ਸਿਰਫ 30 ਮਿੰਟ ਤੋਂ ਘੱਟ ਦੀ ਹੀ ਹੁੰਦੀ ਹੈ। ਸੋ ਇਹਦੇ ਵਿੱਚ 40 ਕੁਐਸਚਨਸ ਹੁੰਦੇ ਹਨ। ਸਭ ਤੋਂ ਪਹਿਲਾਂ ਤੁਸੀਂ ਇੱਕ ਨੋਟਬੁੱਕ ਦੇ ਉੱਪਰ ਨੰਬਰਿੰਗ ਕਰ ਲੈਣੀ ਹੈ 1 ਤੋਂ ਲੈ ਕੇ ਤੇ 40 ਤੱਕ। ਇਸ ਤਰ੍ਹਾਂ ਤੁਸੀਂ 1 ਤੋਂ ਲੈ ਕੇ ਤੇ 40, ਕਿਉਂਕਿ ਉਸ ਵਿੱਚ ਕੁਐਸਚਨਸ ਆਉਂਦੇ ਹਨ, ਨੰਬਰਿੰਗ ਕਰ ਲੈਣੀ ਹੈ। ਅਤੇ ਉਸ ਤੋਂ ਬਾਅਦ ਤੁਸੀਂ ਲਿਸਨਿੰਗ ਟੈਸਟ ਸੁਣਨਾ ਹੈ। ਜੀ ਤੁਹਾਡੇ ਕੋਲ 30 ਸੈਕਿੰਡਸ ਹਨ ਅਤੇ ਆਪਾਂ 1 2 3 ਜੋ ਕੁਐਸਚਨਸ ਹਨ ਉਹਨਾਂ ਦੇ ਆਨਸਰ ਫਾਈਂਡ ਕਰਨੇ ਹਨ। ਰਾਈਟ 1 ਵਰਡ ਔਰ ਅ ਨੰਬਰ ਫॉर ਈਚ ਆਨਸਰ। ਸੋ ਅਸੀਂ ਆਨਸਰ ਜੋ ਹੈ ਨੰਬਰ ਦੇ ਸਕਦੇ ਹਾਂ ਜਾਂ ਇੱਕ ਹੀ ਵਰਡ ਹੋਏਗਾ। ਯੂਨੀਵਰਸਿਟੀ ਅਕੋਮੋਡੇਸ਼ਨ ਡਿਪਾਰਟਮੈਂਟ ਦਾ ਸਟੂਡੈਂਟ ਨਾਲ ਕੋਈ ਗੱਲਬਾਤ ਹੋ ਰਹੀ ਹੈ, ਆਪਾਂ ਉਹਦੇ ਵਿੱਚ ਵੇਖਾਂਗੇ ਕਿ ਉਹ ਨਾਮ ਦੱਸਣਗੇ, ਜਿਵੇਂ ਮਾਰੀਆ ਟਰੇਸਾ ਵਿਲਾ। ਸੋ ਵਿਲਾ ਜੋ ਹੈ ਉਹ ਬੋਲਣਗੇ ਕੁਛ, ਤੋਂ ਆਪਾਂ ਵੇਖਦੇ ਹਾਂ ਕਿ ਕੀ ਹੈ। Hello, accommodation department. How can I help you? Do you look after accommodation for international students? Yes, we look after accommodation for all the students. Good. I hope you can help me then. I've only just been accepted onto a postgraduate course
and I want to know if there is any accommodation available from this September. I know it's very short notice. Yes, it is rather late, but I'm sure we'll be able to find you something. First of all, can you give me your name and student number so that I can find you on the system? Sure. My name is Maria Teresa Gonzalez. Maria Teresa Gonzalez. Gonzalez. How do you spell that? तो spelling Gonzalez. Thank you. Got it. And your student number, please? SHU 300715PG. SHU 300715PG. Ah, here you are. Department of Modern Languages. Yes, that's me. ਸੋ ਇਸ ਤਰ੍ਹਾਂ ਅਸੀਂ ਵੇਖਿਆ ਕਿ ਸਟੂਡੈਂਟ ਨੇ ਆਪਣਾ ਨੇਮ ਦੱਸਿਆ ਹੈ, ਜੋ ਨੰਬਰ ਦੱਸਿਆ ਹੈ ਉਹ ਵੀ, ਅਤੇ ਮਾਡਰਨ ਲੈਂਗੁਏਜਸ ਇਸ ਤਰ੍ਹਾਂ ਦੱਸਿਆ। ਸੋ ਆਪਾਂ ਇਹ 3 ਆਨਸਰ ਜੋ ਹੈ ਉਹ ਆਪਣੀ ਸ਼ੀਟ ਵਿੱਚ ਨੋਟ ਕਰ ਲੈਣੇ ਹਨ, ਜੋ ਆਪਾਂ ਸ਼ੀਟ ਬਣਾਈ ਸੀਗੀ। ਸੋ ਇੱਥੇ ਆਪਾਂ ਉਹ ਆਨਸਰ ਜੋ ਹੈ ਨੋਟ ਕਰ ਲਾਂਗੇ। ਸੋ ਨਾਲ ਦੀ ਨਾਲ ਤੁਸੀਂ ਇਸ ਤਰ੍ਹਾਂ ਆਨਸਰ ਨੋਟ ਕਰੀ ਜਾਣੇ ਹਨ, ਅਤੇ ਬਾਅਦ ਵਿੱਚ ਤੁਸੀਂ ਵੇਖ ਲੈਣਾ ਕਿ 40 ਵਿੱਚੋਂ ਤੁਹਾਨੂੰ ਕਿੰਨੇ ਮਾਰਕਸ ਆਏ ਹਨ। ਤਾਂ ਜਿੰਨੇ ਤੁਸੀਂ ਵੱਧ ਤੋਂ ਵੱਧ ਗੈਟ ਕਰੋਗੇ ਉਨੇ ਹੀ ਤੁਹਾਡੇ ਬੈਂਡ ਸਕੋਰ ਜੋ ਹਾਈ ਹੋਣਗੇ। ਸੋ ਇਸ ਤਰ੍ਹਾਂ ਤੁਸੀਂ ਘਰ ਵਿੱਚ ਹੀ ਬੈਠੇ ਲਿਸਨਿੰਗ ਦੀ ਪ੍ਰੈਕਟਿਸ ਜੇ ਰੋਜ਼ ਇੱਕ ਵੀ ਕਰੋਗੇ ਤਾਂ ਤੁਸੀਂ ਥੋੜ੍ਹੇ ਹੀ ਦਿਨਾਂ ਦੇ ਵਿੱਚ ਤੁਹਾਡੇ ਜਿਹੜੇ ਕੰਨ ਹਨ ਉਹ ਟ੍ਰੇਨ ਹੋ ਜਾਣਗੇ ਕਿ ਤੁਸੀਂ ਲਿਸਨਿੰਗ ਦੇ ਆਦੀ ਹੋ ਜਾਓਗੇ। ਤੁਹਾਨੂੰ ਪਤਾ ਲੱਗਣ ਲੱਗ ਜਾਏਗੇ ਵਰਡ ਜੋ ਹੈ ਉਹ ਕਿਸ ਤਰ੍ਹਾਂ ਬੋਲ ਰਹੇ ਹਨ, ਉਹਨਾਂ ਦੀ ਪ੍ਰੋਨਾਂਸੀਏਸ਼ਨ ਕਿਸ ਤਰ੍ਹਾਂ ਹੈ, ਅਤੇ ਛੇਤੀ ਹੀ ਤੁਹਾਨੂੰ ਜੋ ਹੈ ਮਾਰਕਸ ਜੋ ਹੈ ਵੱਧ ਆਉਣੇ ਸ਼ੁਰੂ ਹੋ ਜਾਣਗੇ। ਹੋ ਸਕਦਾ ਹੈ ਕਿ ਪਹਿਲੇ ਦਿਨ ਤੁਹਾਡੇ 5 7 10 ਕਿੰਨੇ ਵੀ ਜੋ ਮਾਰਕਸ ਆਉਣਗੇ, ਉਸ ਤੋਂ ਬਾਅਦ ਬਾਈ ਐਂਡ ਬਾਈ ਹੌਲੀ ਹੌਲੀ ਤੁਹਾਡੇ ਜੋ ਮਾਰਕਸ ਹਨ ਉਹ ਵੱਧਦੇ ਜਾਣਗੇ। ਸੋ ਇਸ ਤਰ੍ਹਾਂ ਤੁਸੀਂ ਜੋ ਲਿਸਨਿੰਗ ਦੀ ਪ੍ਰੈਕਟਿਸ ਆ ਉਹ ਕਰ ਸਕਦੇ ਹੋ। ਸੋ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਅਤੇ ਅਗਲੀ ਵੀਡੀਓ ਵਿੱਚ ਅਸੀਂ ਵੇਖਾਂਗੇ ਕਿ ਕਿਸ ਤਰ੍ਹਾਂ ਅਸੀਂ ਰੀਡਿੰਗ ਵੀ ਘਰ ਬੈਠੇ ਹੀ ਕਰ ਸਕਦੇ ਹਾਂ। ਸੋ ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ, ਅਤੇ ਨੈਕਸਟ ਵੀਡੀਓ ਜੋ ਹੈ ਜ਼ਰੂਰ ਵੇਖਣਾ।